गुरसिख नहिंग सिंह लाडलियां फौजां दा इक योधा बच्चा पिया इत्थे जिहदी उम्र 22-23 साल दी आ ते उहने सारी उम्र दल पंथ दे विच कढ़ती सेवा करी घोड़ियां दी राखी करी तबेलियां दी ते उह सिंह महल्ले दे उपर फतेहगढ़ साहब गया उत्थे महल्ले दे उपर पंज घोड़े इकट्ठे भजा रहे सीगे कोई दल दे बंदे नहिंग सिंह बाबा बकाला साहब के दल के शहर घोड़े से कितों दस रहा बच्चा तो घोड़ा बेकाबू होया जो कि बच्चा मूहरे डिग पिया तो घोड़े के उपर दी नहिंगे नहिंग सिंह बंदा बाणे दे विच घोड़े उपर दी जो नहिंगे तो पट टुट गया उतों लोगों ने फटाफट चुकया इन फतेहगढ़ साहब गुरद्वारा हॉस्पिटल एडमिट करा दिया फतेहगढ़ वाले ने फटाफट इन रजिंदर हॉस्पिटल पटियाले भेजता पटियाले वाले ने इन देखा भी अगे पिछे कोई नहीं एक दिन पिया रहा दूए दिन चक के उन्होंने बाहर सड़क पर पाता उत्थे पिया है बच्चा तड़फता रहा है जी तड़फता रहा दमाला टॉयलेट में लिबड़े हुए कपड़े शहरा श्री साहब ये उत्थे पिया तड़फता रहा ने लोगों की मत मेहनत की मैनू अमृतसर भेज दो तो उतों कुछ वीर ने रल के कुछ सियाने सच्चे सूझवान बंदियां दी सोच देखो किदां दी आ एक गुरसिख बंदा पटियाले शहर तों पिया वा उन्होंने चक के ट्रेन दे विच राजपुरे उहनूं अमृतसर दी ट्रेन चढ़ा दी इत्थे आ के इदां दी इक ट्रेन दे विचों अज तों 5 दिन पहलां इह रुड़ रुड़ के बाहर निकलिया आ ते रुड़ रुड़ के बंदा वी उत्थे निकल गया अगे तुहानूं दिखाउने आ उहदे हालात की आ ते अज साडे आह हालात पैदा हो गए ने गुरु रामदास महाराज दी नगरी दे विच लाडलियां फौजां दा इक सिंह गुरसिख बंदा पिछले 5 दिनां तों इत्थे मल मूत्र दे विच लथपथ पिया ते इत्थों दी लखां लोक हजारां लोक रोज निकलदे ने ते पर किसी ने भी इस नौजवान की बांह नहीं फड़ी ये नौजवान नूं आके साडे टीम दे मैंबर दी रात ड्यूटी लगी सानूं इत्थों किसी वीर ने फोन करके दस्या भी इत्थे इक गुरसिख बंदा पिया वा इस हालात च ते विच टॉयलेट कर रहा परदेसी बंदा सी उहने हिंदी दे विच वीडियो बना के पाई सानूं भी इत्थे इक बंदा पिया जी उसकी मदद करो सिख बंदा है लैटरिन के साथ लिबड़ा हुआ पड़ा है ऐसे उन्हें बोल के सारी वीडियो भेजी तो असी अपने टीम के मैंबर नूं प्रिंस नूं भेजा रात इन्हूं दवाई दे के गए असी वीर आके पेन किलर वगैरह जिथे जिहड़े दल पंथ च काम करता सी वीर जिथे इन्हें सारी जिंदगी दल का बचपन तो लैके रहा उत्थे भी साडे टीम के मैंबर गए उन्होंने भी सानूं यही कहा आ चिट्टा फोन दे काके भी यह साडे कोले बाला लंबा समा तो नहीं रह रहा भी ये जी इदा ही है कितने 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 रहा तो यानी कि उन्होंने भी बाह नहीं फड़ी उन्होंने भी सेवा की जिम्मेवारी साढ़े सिंह ने गल की भी यदि जिम्मेवारी जी थोड़ी तो आना भी थोड़ा तो सिंह आ भी उ पिया बहुत माड़ी हालत के भी तुम मदद करो तो उन्होंने ये गल कह के जवाब देता जी भी असं नहीं कर सकते जी तुम कुछ कर सकते हैं तो सुनो आने रखी स्टेशन से पिया आया पिछले 5-6 दिनों तो पिया आया स्टेशन से अमृतसर स्टेशन से यदि किसी ने वीडियो बना के इंटरनेट से पाई है तो उतों असी संपर्क किया कोई दस लगे तीजी गल साढ़े ना किसी ने संपर्क किया होना ठीक है जी लुधियाने की मनुखता की सेवा सब तो वड्डी सेवा उत्थे यदि वीडियो गई है उन्होंने मेरे ना संपर्क किया मैं तो अमृतसर सुल्तान मिंट रोड का मैं अमृतसर रोड का ही हाँ ये प्यो की फोटो की तेजे को पल्ला पर सिंह तो पुछो पहले तो हालात देखो वीर दे जी सानू शर्म आउंदी आ ये श्री साहब आ ये गुरु साहब दी खंडे वाटे दी पौल पीण तो बाद इहनू वीर नू सिंह नू मिली इह
ਇਹ ਉਹ ਧਰੋਹਰ ਆ ਸਾਡੀ ਸਿੱਖ ਧਰਮ ਦੀ ਜਿਹੜੀ ਅੱਜ ਅਸੀਂ ਉਹਨੂੰ ਟੋਇਲਟ ਦੇ ਵਿੱਚ ਅਸੀਂ ਉਹਨੂੰ ਗੰਦ ਦੇ ਵਿੱਚ ਮਲ ਮੂਤਰ ਦੇ ਵਿੱਚ ਸਿੱਟਤਾ। ਇੱਥੇ ਗੁਰੂ ਦੀ ਨਗਰੀ ਦੇ ਵਿੱਚ ਇੱਕ ਗੁਰਸਿੱਖ ਬੰਦਾ ਸਿੰਘ ਬੰਦਾ ਦਮਾਲਾ ਬੰਨਿਆ ਬਾਣੇ ਦੇ ਵਿੱਚ ਸਿੰਘ ਪਿਆ, ਪੰਜ ਦਿਨਾਂ ਤੋਂ ਤੜਫ ਰਿਹਾ। ਜਿਹੜੇ ਦਲ ਪੰਥ 'ਚ ਉਹ ਕੰਮ ਕਰਦਾ ਸੀ ਉਸ ਦਲ ਪੰਥ ਨੇ ਵੀ ਜਵਾਬ ਦਿੱਤਾ, ਜਿੱਥੇ ਇਹਦੇ ਫਾਦਰ ਸਾਹਿਬ ਕੰਮ ਕਰਦੇ ਸੀ ਰਾਜ ਸਾਡੇ ਸਿੰਘ ਉੱਥੇ ਗਏ, ਉਹਨਾਂ ਨੇ ਵੀ ਦਰਵਾਜ਼ਾ ਨਹੀਂ ਖੋਲ੍ਹਿਆ, ਦਰਵਾਜ਼ਾ ਪਿੱਟ ਕੇ ਆ ਕੇ ਕਹਿੰਦੇ ਭਾਜੋ ਸਵੇਰੇ ਆਇਓ, ਕਿਸੇ ਨੇ ਗੱਲ ਨਹੀਂ ਸੁਣੀ ਬਾਈ ਜੀ। ਤੇ ਇਹ ਸਿੰਘ ਦੇ ਹਾਲਾਤ ਆਹ ਦੇਖੋ, ਆਹ ਟੋਇਲਟ ਬਾਥਰੂਮ ਇੱਥੇ ਹੀ ਹੋ ਰਿਹਾ ਸਾਰਾ, ਚੋਲਾ ਇਹਦਾ ਪੂਰਾ ਟੋਇਲਟ ਨਾਲ ਲਿਬੜਿਆ ਹੋਇਆ, ਕਸ਼ਹਿਰਾ ਇਹਦਾ ਪੂਰਾ ਟੋਇਲਟ ਨਾਲ ਲਿਬੜਿਆ ਹੋਇਆ, ਪੰਜ ਦਿਨਾਂ ਤੋਂ ਟੋਇਲਟ ਸਿੰਘ ਵਿੱਚ ਕਰ ਰਿਹਾ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਿਆ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਚ ਪਿਆ। ਇਹ ਸਿੰਘ ਤੁਹਾਨੂੰ ਪੁੱਛਦਾ ਤੁਸੀਂ ਕਿੱਥੋਂ ਦੇ ਸਿੱਖ ਹੋ, ਤੁਸੀਂ ਕਿਹੜੀਆਂ ਕਮੇਟੀਆਂ ਚਲਾਉਂਦੇ ਆ, ਕਿੱਥੇ ਜਾਂਦੇ ਨੇ ਉਹ SGPC ਦੇ ਕਰੋੜਾਂ ਅਰਬਾਂ ਰੁਪਇਆ, ਜਿੱਥੇ ਇੱਕ ਗੁਰਸਿੱਖ ਦਾ ਇਲਾਜ ਨਹੀਂ ਹੋ ਸਕਦਾ। ਜਿਹੜੇ ਇਹਦੇ ਦਲ ਪੰਥ ਦੇ ਬੰਦੇ ਉਹ ਕਹਿ ਰਹੇ ਨੇ ਵੀ ਯਾਰ ਅਸੀਂ ਇਲਾਜ ਨਹੀਂ ਕਰਵਾ ਸਕਦੇ ਇਹਦਾ, ਇੰਨਾ ਵੀ ਪੰਜ ਸੱਤ ਪੰਜ ਚਾਰ ਹਜ਼ਾਰ ਰੁਪਇਆ ਦੇ ਦਾਂਗੇ, ਬਾਕੀ ਯਾਰ ਤੁਸੀਂ ਪੁੰਨ ਖੱਟ ਲਓ, ਤੁਸੀਂ ਕਰ ਲਓ। ਰਾਤ ਦੀ ਗੱਲ ਆ, ਰਾਤ 8-9 ਵਜੇ ਦੀ ਗੱਲ ਆ, ਤੇ ਹੁਣ ਦੁਬਾਰਾ 1:00 ਵੱਜ ਗਿਆ, 2:00 ਵੱਜ ਗਏ ਆ, ਯਾਨੀ ਕਿ ਇੰਨਾ ਟਾਈਮ ਹੋ ਗਿਆ ਉੱਥੇ ਪਤਾ ਲੱਗੇ ਨੂੰ ਵੀ ਉਹਨਾਂ ਨੂੰ ਵੀ ਇੱਥੇ ਸਿੰਘ ਪਿਆ ਵਾ, ਹਜੇ ਤੀਕਰ ਕੋਈ ਬੰਦਾ ਨਹੀਂ ਆਇਆ ਇੱਥੇ। ਇਹਦੀ ਗਲਤੀ ਸਿਰਫ ਇੰਨੀ ਸੀ ਵੀ ਇਹ ਘੋੜਿਆਂ ਦੇ ਉੱਥੇ ਜਿੱਥੇ ਰੇਸ ਹੋ ਰਹੀ ਸੀ, 5 ਘੋੜੇ ਭਜਾਏ ਜਾ ਰਹੇ ਸੀ, ਉਹ ਘੋੜਿਆਂ ਦੇ ਕੋਲੇ ਖੜੇ ਸੀ, ਸੰਗਤ ਖੜੀ ਸੀ, ਤੇ ਇਹ ਘੋੜੇ ਕਿਤੇ ਕਿਵੇਂ ਕੀ ਹੋਇਆ ਵੀਰੇ, ਐਕਸੀਡੈਂਟ ਕਿਵੇਂ ਹੋਇਆ ਤੇਰਾ? ਹਾਂਜੀ, ਪੰਜ ਘੋੜਿਆਂ ਦੇ ਪਹਿਲਾਂ ਮੇਰੇ ਸਾਹਮਣੇ ਬੰਦਾ ਧਰਤੀ ਨਾਲ ਤਾਂ ਤੱਫਿਆ ਵਾ ਭਾਈ ਮਾਂ, ਹਸਪਤਾਲ ਬਾਹਰ ਕੱਢ ਕੇ ਲੈ ਲਈ, ਕਿਉਂ ਜਿਹੜੇ ਤੇਰੇ ਸ਼ਾਸਤਰ ਸੀ ਉਹ ਵੀ ਉਹਨਾਂ ਨੇ ਸ਼ੀਰੀ ਵਗੈਰਾ ਵੀ ਲੈ ਲਈ ਤੇਰੀ, ਉਹ ਵੀ ਉੱਥੇ ਰੱਖ ਲਿਆ ਉਹਨਾਂ ਨੇ, ਯਾਨੀ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇਰੇ ਮਗਰ ਕੋਈ ਨੀ ਹੈਗਾ ਤਾਂ ਉਸ ਰਜਿੰਦਰਾ ਹਸਪਤਾਲ ਵਾਲਿਆਂ ਨੇ ਤੈਨੂੰ ਬਾਹਰ ਕੱਢਤਾ, ਉੱਥੇ ਬਾਹਰ ਕੱਢਤਾ ਮੈਂ 500 ਰੁਪਏ ਦਿੱਤਾ, ਬਸ ਇੱਕ ਜਨਾਬ ਕਹਿੰਦਾ ਪੈਸੇ ਵੀ ਲਾਭ ਦੇਵਾਂਗੇ ਤੇ ਨਹੀਂ ਭੇਜ ਦਾਂਗੇ, ਅਸੀਂ ਦਵਾ ਦਵਾ ਲੈ ਲਈ ਛਿੱਟਿਆ ਕਿੱਥੇ ਲਾਲ ਪੁਲਿਸ ਸਟੇਸ਼ਨ 'ਤੇ। ਅੱਛਾ ਉੱਥੇ ਲਾ ਗਏ ਤੈਨੂੰ? ਉੱਥੇ ਲਾ ਦੇ ਕਦੀ ਦਵਾ ਦਾ ਸਿਰ 'ਚ ਮੈਨੂੰ ਇੱਦਾਂ ਸਾਡੀਆਂ ਸਰਕਾਰਾਂ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਸਾਡੀ ਔਕਾਤ ਕੀ ਆ, ਅਸੀਂ ਅੱਜ ਦੇ ਗੁਰਸਿੱਖ ਦੀ ਕੀ ਹੈਸੀਅਤ ਆ, ਅਸੀਂ ਪੰਜਾਬ ਦੇ ਵਿੱਚ ਸੇਫ ਨੀ, ਨਨਕਾਣਾ ਸਾਹਿਬ ਜਾ ਕੇ ਕਿੱਥੋਂ ਬਚਾ ਲਾਂਗੇ ਅਸੀਂ? ਲਾਡਲੀਆਂ ਫੌਜਾਂ ਦਾ ਸਿੰਘ ਆ ਦਮਾਲਾ ਬੰਨਿਆ ਸਿਰ ਤੇ ਟੋਇਲਟ ਨਾਲ ਲਿਬੜਿਆ, ਆ ਸ਼੍ਰੀ ਸਾਹਿਬ ਵਿਚਾਰਾ ਜੇਬ ਚ ਪਾਈ ਬੈਠਾ, ਆ ਪਿਆ ਹੁਣ ਦੱਸੋ ਕੀ ਕਰ ਲੋਗੇ ਤੁਸੀਂ? ਦੱਸ ਕਿੱਥੇ ਹਸਪਤਾਲ ਖੋਲਿਆ ਜੀ SGPC ਨੇ, ਦੱਸੋ ਜਿੱਥੇ ਨੀ ਛੱਡਿਆ ਜੀ ਹੁਣ ਅਸੀਂ, ਦੱਸੋ ਇਹਦਾ ਫ੍ਰੀ ਇਲਾਜ ਕਿੱਥੇ ਹੋਊ, ਤਾਂ ਹੀ ਤਾਂ ਕੋਈ ਹੱਥ ਨੀ ਪਾਉਂਦਾ। ਜੇ ਪਤਾ ਹੁੰਦਾ ਨਾ ਜੀ ਲੋਕਾਂ ਨੂੰ ਵੀ ਇੱਥੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਂ ਤੇ ਇੱਕ ਹਸਪਤਾਲ ਬਣਿਆ ਹੋਇਆ, ਉੱਥੇ ਕੋਈ ਵੀ ਗੁਰਸਿੱਖ ਬੰਦੇ ਨੂੰ ਛੱਡਿਆ ਹੋ ਜਾ ਕੇ ਉਹ ਫ੍ਰੀ ਇਲਾਜ ਕਰਨਗੇ, ਸੇਵਾ ਕਰਨਗੇ। ਇਹਨੂੰ ਉਦਣੇ ਹੀ ਛੱਡੇ ਹੋਣਾ ਸੀ ਕਿਸੇ ਨੇ ਚੱਕ ਕੇ, ਪਰ ਜਗ੍ਹਾ ਹੀ ਨੀ ਕੋਈ, ਸਰਕਾਰੀ ਚ ਪਹਿਲਾਂ ਧੱਕੇ ਖਾਇਆ ਹੋਇਆ ਵਿਚਾਰਾ, ਫਤਿਹਗੜ੍ਹ ਸਾਹਿਬ ਸੰਗਤ ਨੇ ਚੱਕ ਕੇ ਸਰਕਾਰੀ ਹਸਪਤਾਲ ਚ ਭੇਜਿਆ ਇਹਨੂੰ, ਘੋੜਿਆਂ ਦੇ ਉੱਤੇ ਕਿਸੇ ਦੀ ਜਾਨ ਬਚਾਉਂਦਾ ਸਿੰਘ ਜ਼ਖਮੀ ਹੋਇਆ, ਕੋਈ ਬੰਦਾ ਘੋੜਿਆਂ ਦੇ ਥੱਲੇ ਆ ਗਿਆ, ਭੱਜ ਕੇ ਉਹਨੂੰ ਚੱਕਣ ਲੱਗਿਆ, ਉੱਤੋਂ ਦੀ ਘੋੜੇ ਇਹਦੇ ਉੱਤੋਂ ਨੀ ਲੰਘੇ। ਉਸ ਤੋਂ ਬਾਅਦ ਇਹਨੂੰ ਟ੍ਰੇਨ ਚੜਾਤਾ ਉੱਥੋਂ ਕਿਸੇ ਨੇ, ਵਿਚਾਰੇ ਨੂੰ ਸਿੰਘ ਨੇ ਟ੍ਰੇਨ ਚੜਾਇਆ, ਨਾ ਇਹਦੇ ਚੱਪਲਾਂ ਨਾ ਇਹਦੇ ਦਾ ਕੋਟੀ ਪਾਈ ਕੱਲੀ, ਇੱਥੇ ਕਿੱਥੇ ਉਤਰਿਆ ਸੀ ਬਾਈ ਆ ਕੇ ਤੂੰ? ਏਦਾਂ ਬੈਠ ਲੱਗੇ
ਪਰਲੀ ਬਸ ਆ ਥੰਗ ਲੱਗੇ ਮੈਨੂੰ ਕਿਸੇ ਨੇ ਨਹੀਂ ਚੱਕਿਆ ਮੈਂ ਲੜਦਾ ਲੜਦਾ ਮੈਂ ਮੱਥਲੇ ਪਤੀ ਆਉਂਦੀ ਆ ਰਿਹਾ ਲਿਖਦਾ ਆ ਰੁਕਿਆ ਅੱਛਾ ਲਾਈਨ ਤੇ ਟਿਕ ਪਿਆ ਥੱਲੇ ਮੈਂ ਕਿਹਾ ਤੂੰ ਮਰ ਜੀਗਾ ਬਾਬਾ ਤੂੰ ਮਰ ਜੀਗਾ ਮੈਂ ਮਰਨਾ ਸਾਹਮਣੇ ਆ ਇੱਕ ਵਾਰੀ ਚੀਜ਼ ਜਿਹੜਾ ਪਾਵੇਂ ਬਾਬਾ ਮੈਂ ਲੱਗ ਪਹੁੰਚ ਚੁਗਾ ਇੱਥੇ ਤੱਕ ਪਹੁੰਚ ਗਈ ਤਾਂ ਕਰੀਦਾ ਅੱਛਾ ਉਧਰ ਨੂੰ ਰੁੜਦਾ ਰੁੜਦਾ ਫਿਰ ਤੂੰ ਕਰੀਸ ਦਾ ਕਰੀਸ ਦੇ ਇੱਥੇ ਆਇਆ ਮੈਂ ਇੱਥੇ ਆਇਆ ਬਾਬਾ ਤੂੰ ਹੀ ਮੇਰਾ ਗੁਰਾਂ ਦਾ ਨਕਲੀ ਚੀਜ਼ ਇੱਥੇ ਤੱਕ ਪਹੁੰਚ ਗਿਆ ਮੈਂ ਚਾਹ ਦੇ ਨਾਲ ਮਾਰ ਰਿਹਾ ਇੱਥੇ ਪੈ ਨੂੰ ਕਿੰਨੇ ਦਿਨ ਹੋ ਗਏ ਸਿੰਘਾ ਚੰਨ ਚਾਰ ਅੱਤੇ ਹੋ ਗਏ ਬਾਬੇ ਮੈਨੂੰ ਚਾਰ ਦਿਨ ਕੀ ਨਾਮ ਵੀਰੇ ਤੇਰਾ ਮੈਂ ਜਗਰਾਜ ਸਿੰਘ ਜਗਰਾਜ ਸਿੰਘ ਇਹ ਮਸਤਾਨਾ ਜਗਰਾਜ ਸਿੰਘ ਅੱਜ ਇੱਥੇ ਪਿਆ ਸਾਡੇ ਸਿੱਖਾਂ ਨੂੰ ਪੁੱਛਦਾ ਸਾਡੀ ਐਸਜੀਪੀਸੀ ਨੂੰ ਪੁੱਛਦਾ ਇਹ ਵੀ ਕਿੱਥੇ ਹੋ ਯਾਰ ਤੁਸੀਂ ਇਹ ਪੁੱਛਦਾ ਸਾਡੇ ਉਹਨਾਂ ਸਿੰਘਾਂ ਨੂੰ ਉਹਨਾਂ ਮੋਹਦਵਾਰਾਂ ਨੂੰ ਉਹਨਾਂ ਪ੍ਰਧਾਨਾਂ ਨੂੰ ਉਹਨਾਂ ਜਥੇਦਾਰਾਂ ਨੂੰ ਜਿਹੜੇ ਵੱਡੀਆਂ ਗੱਡੀਆਂ 'ਚ ਘੁੰਮਦੇ ਆ ਆਪਦੇ ਇਲਾਜ ਤਾਂ ਉਹ ਵੱਡੇ ਹਸਪਤਾਲਾਂ 'ਚ ਕਰਾਉਂਦੇ ਆ ਇਹਨਾਂ ਸਿੰਘਾਂ ਦਾ ਇਲਾਜ ਕੌਣ ਕਰਾਊ ਦਲਾਂ ਪੱਥਾਂ ਦੇ ਵਿੱਚ ਪਤਾ ਨਹੀਂ ਕਿੰਨੇ ਨੌਜਵਾਨ ਇੱਦਾਂ ਦੇ ਸੇਵਾ ਕਰਦੇ ਆ ਜਿਹੜੇ ਜੰਮਣ ਤੋਂ ਬਾਅਦ ਮਾਂ ਪਿਓ ਨੇ ਦਲਾਂ ਪੱਥਾਂ ਦੇ ਵਿੱਚ ਛੱਡਦੇ ਸੇਵਾ ਵਾਸਤੇ ਤੇ ਫਿਰ ਉਹਨਾਂ ਦੇ ਜਦੋਂ ਮਾੜਾ ਸਮਾਂ ਆਉਂਦਾ ਫਿਰ ਆਹ ਹਾਲਾਤ ਹੋਣੇ ਉਹਨਾਂ ਦੇ ਆ ਗੰਦ ਖਾਣਗੇ ਆ ਸ਼ਰੀਫ ਸਾਹਿਬ ਸਾਡੇ ਟਾਇਲਟ ਦੇ ਵਿੱਚ ਲਿਪੜ ਨੂੰ ਦਿੱਤੇ ਅਸੀਂ ਇਹ ਗੁਰੂ ਸਾਹਿਬ ਨੇ ਸਾਨੂੰ ਖਾਲਸਾ ਪੰਥ ਇਸ ਕਰਕੇ ਸਾਜ ਕੇ ਦਿੱਤਾ ਸੀ ਵੀ ਅਸੀਂ 350 ਸਾਲ ਬਾਅਦ ਹੀ ਲੈਟਰੀਨ ਸਿੱਟਦੀ ਇਹਨੂੰ ਸ਼ਰਮ ਖਾਓ ਸ਼ਰਮ ਬਾਈ ਸ਼ਰਮ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਸਿੰਘ ਪਿਆ ਚਾਰ ਦਿਨਾਂ ਦਾ ਪਹਿਲਾਂ ਪਟਿਆਲੇ ਪਿਆ ਰਿਹਾ ਫਿਰ ਰਾਜਪੁਰੇ ਪਿਆ ਰਿਹਾ ਇੱਥੇ ਪਿਆ ਕੌਣ ਕੋ ਜ਼ਿੰਮੇਵਾਰ ਆ ਜੀ ਆ ਦੇਖੋ ਆ ਦਮਾਲੇ ਦੇ ਹਾਲ ਦੇਖੋ ਦਮਾਲੇ ਬਾਬੇ ਸਾਰੇ ਲਿਪੜੇ ਵਾਲੇ ਬਾਬੇ ਸਾਰਾ ਲਿਪੜਿਆ ਪਿਆ ਉਹੀ ਟਾਇਲਟ ਵਾਲੇ ਹੱਥ ਬੱਚਾ ਵਿਚਾਰਾ ਉਮਰ ਕਿੰਨੀ ਕੁ ਜਗਰਾਜ ਤੇਰੀ 20-22 ਸਾਲ ਦੀ ਉਮਰ ਆ ਸਾਰੀ ਹੋਈ ਤੇ ਟਾਇਲਟ ਵਾਲੇ ਹੱਥ ਉਹੀ ਪਿਸ਼ਾਬ ਵਾਲੇ ਹੱਥ ਵਿਚਾਰਾ ਦਮਾਲੇ ਨੂੰ ਲਾਈ ਜਾਂਦਾ ਆ ਥੱਲੇ ਕੁਛ ਵੀ ਨਹੀਂ ਪਿਛੇ 5 ਦਿਨਾਂ ਤੋਂ ਤੁਹਾਡਾ ਬਿਸਤਰਾ ਜਿਹੜਾ ਆ ਤੁਸੀਂ ਲਾ ਕੇ ਦਿੱਤਾ ਡੀਲੈਕਸ ਬੈੱਡ ਦੇਖ ਲਓ ਸ਼ਰਮ ਖਾਓ ਆ ਸ਼ਰਮ ਖਾਓ ਸਾਡੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ ਸਾਡੇ ਸਿਸਟਮ ਨੂੰ ਆ ਕਰੋੜਾਂ ਅਰਬਾਂ ਦੀ ਤਾਂ ਇਕੱਲੀ ਆ ਰੇਲਵੇ ਹੀ ਆ ਰੇਲਵੇ ਵਾਲਾ GRP ਵਾਲਿਆਂ ਨੂੰ ਦਿਖਿਆ ਨਹੀਂ ਇਹ ਅੰਨੇ ਸੀ ਉਹ ਫਿਰ ਲੁਧਿਆਣੇ ਨਹੀਂ ਹੈਗਾ ਇਹ ਜਲੰਧਰ ਨਹੀਂ ਹੈਗਾ ਇਹ ਅੰਮ੍ਰਿਤਸਰ ਚ ਪਿਆ ਗੁਰੂ ਦਾ ਸਿੰਘ ਆ SGPC ਵਾਲਿਆਂ ਨੂੰ ਨਹੀਂ ਪਤਾ ਲੱਗਿਆ ਕੋਈ ਵੀ ਨਹੀਂ ਆਇਆ ਇੱਥੇ ਆ ਇੱਕ ਬੰਦੇ ਨੂੰ 4 ਦਿਨਾਂ ਤੋਂ ਆ ਟਾਈਲਾਂ ਤੇ ਪਾਇਆ ਹੋਇਆ ਵਿੱਚੇ ਹੀ ਲੈਟਰਿੰਗ ਕਰ ਰਿਹਾ ਵਿੱਚੇ ਹੀ ਬਾਥਰੂਮ ਕਰ ਰਿਹਾ ਸ਼ਰਮ ਨਹੀਂ ਆਈ SGPC ਨੂੰ ਸ਼ਰਮ ਨਹੀਂ ਆਈ ਜਿਹੜੇ ਜਿਹੜੇ ਦਲ ਪੰਥ 'ਚ ਬੰਦੇ ਨੇ ਸਾਰੀ ਉਮਰ ਸੇਵਾ ਕੀਤੀ ਆ ਉਹਨਾਂ ਨੂੰ ਪਤਾ ਲੱਗਿਆ ਨੂੰ ਵੀ 18 ਘੰਟੇ ਹੋ ਗਏ ਹੁਣ ਉਹਨਾਂ ਨੂੰ ਸ਼ਰਮ ਨਹੀਂ ਆਈ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਕਿਉਂਕਿ ਬੜੇ ਪ੍ਰਤਿਸ਼ਠਿਤ ਉਹ ਬੰਦਿਆਂ ਨੇ ਸ਼ੁਰੂ ਕੀਤੀ ਆ ਇਹ ਸੰਸਥਾਵਾਂ ਦਮਦਮੀ ਟਕਸਾਲ ਜਾਂ ਪਤਾ ਨਹੀਂ ਕਿੰਨੇ ਖੂਨ ਡੁੱਲੇ ਆ ਸਾਡੇ ਕਿੰਨੀਆਂ ਸ਼ਹੀਦੀਆਂ ਪਾਈਆਂ ਕਿੰਨੇ ਅਸੀਂ ਇਹਨਾਂ ਵਾਸਤੇ ਕੁਰਬਾਨੀਆਂ ਦਿੱਤੀਆਂ ਪਰ ਅੱਜ ਸਾਡੇ ਸਿੰਘ ਇੱਦਾਂ ਰਹਿਣਗੇ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਉਸ ਜੱਥੇ ਦਾ ਪਰ ਉਹ ਅਕਾਲੀ ਫੂਲਾ ਸਿੰਘ ਜੀ ਦੇ ਨਾਂ ਨੂੰ ਕਲੰਕਿਤ ਨੇ ਉਹ ਲੋਕ ਜਿਨ੍ਹਾਂ ਨੇ ਅੱਜ ਆਪਣੇ ਸਿੰਘਾਂ ਨਾਲ ਆਹ ਹਾਲਾਤ ਪੈਦਾ ਕਰਤੇ ਆ ਮੁਨਕਰ ਹੋ ਗਿਆ ਇਹ ਗੱਲ ਤੋਂ ਵੀ ਸਾਡੇ ਆਏ ਨਹੀਂ ਕਹਿੰਦੇ ਤਾਂ ਕਦੇ ਕਦੇ ਆਉਂਦਾ ਸ਼ਰਮ ਹੋਣੀ ਚਾਹੀਦੀ ਹੈ ਬਾਈ ਜੀ ਸ਼ਰਮ ਹੋਣੀ ਚਾਹੀਦੀ ਆ ਲੱਕੜਾਂ ਦਾ ਬਾਲਣ ਵੜਦਾ ਜੀ ਦੋਤੇ ਹੈ ਸ਼ਰਮ ਖਾਓ ਸ਼ਰਮ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਾਦਾਂ ਨਾਲ ਆ ਕਰਤਾ ਜਦੋਂ ਕੋਲ ਦੀ ਗੁਰੂ ਸਾਹਿਬ ਡਿੰਗੇ ਸੀ ਨਾ ਆਪਣੇ ਬੱਚਿਆਂ ਦੀਆਂ ਲਾਸ਼ਾਂ ਦੇ ਭਾਈ ਦਿਆ ਸਿੰਘ ਨੂੰ ਕਿਹਾ ਸੀ ਕਹਿੰਦਾ ਵੀ ਹਜ਼ਾਰਾਂ ਹੀ ਆ ਕਹਿੰਦਾ ਮੇਰੇ ਇੱਕ ਇਹ ਨਹੀਂ ਹੈਗੇ ਕਹਿੰਦਾ ਇਕੱਲੇ ਮੇਰੇ ਲੱਖਾਂ ਹੀ ਆ ਸਿੰਘ ਮੇਰੇ ਆ ਪਏ ਨੇ ਲੱਖਾਂ ਸਿੰਘ ਗੁਰੂ ਸਾਹਿਬ ਨੇ ਤਾਂ ਆਪਦੇ ਬੱਚਿਆਂ ਨਾਲ ਵੀ ਏਦਾਂ ਨਹੀਂ ਕੀਤਾ ਵੀ ਅਸੀਂ ਉਹਨਾਂ ਨੂੰ ਪਹਿਲਾਂ ਚੱਕ ਲਈਏ ਉਹ ਕਹਿੰਦੇ ਸਾਰੇ ਹੀ ਮੇਰੇ ਆ ਤੇ ਪਰ ਅੱਜ ਸਾਡੇ ਜਿਹੜੇ ਕੁਰਸੀਆਂ ਤੇ ਬੈਠੇ ਨੇ ਉਹ ਕਿਹਨੂੰ ਪੁੱਛਦੇ ਆ ਆ ਕਿਹਦਾ ਸਿੰਘ ਆ ਜੀ ਇਹ ਕਿਹਦਾ ਪੁੱਤ ਆ ਇਹ ਗੁਰੂ ਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਪੁੱਤ ਆ ਇਹ ਜਨਮ ਤੋਂ ਬਚਪਨ ਤੋਂ ਦੇ ਇਹਨਾਂ 'ਚ ਹੀ ਰਿਹਾ ਦਲਾਂ ਪੰਥਾਂ ਦੇ ਵਿੱਚ ਹੀ ਸੇਵਾ ਕੀਤੀ ਆ ਛੋਟੇ ਹੁੰਦੇ ਹੀ ਤੂੰ ਇੱਥੇ ਸੀ ਵੀਰੇ ਛੋਟੇ ਹੁੰਦੇ ਬਾਬੇ ਪੰਜ ਪੁੱਤਾਂ ਦੇ ਮਾਂ ਪਿਓ ਵੀ ਮਾਂ ਪਿਓ ਕਿੱਥੇ ਨੇ ਤੇਰੇ ਇਹ ਮਾਂ ਪਿਓ ਦਾ ਗਾ ਹੈ ਲੋਕ ਪਿਓ ਬਾਬੇ ਤੇਰੇ ਕੰਡਾ ਮੇਰੀ ਮਾਂ ਚ ਚੜਾ ਦੇ ਦੀ
ਤੁਸੀਂ ਕੱਲ ਵੀਡੀਓ ਚ ਦੱਸਦੇ ਸੀਗੇ ਵੀ ਕੀ ਮਾਂ ਨੇ ਤੈਨੂੰ ਕੀ ਕਿਹਾ ਸੀਗਾ ਵੀ ਦਾੜੀ ਕਟਾਉਣ ਨੂੰ मां छड़ के चले गई प्यो छड़ के चलिया गया दल पंथ च सारी उम्र बच्चे ने सेवा की अज बच्चा आ प्याल वारस एक गुरु दा सिंह भाई जी सानू दसदियां भी शर्म आउंदी है क्योंकि कल्ला गुरसिखां ने नहीं देखनी है वीडियो हर एक धर्म दे विच देखी जानी है वीडियो हर एक कंट्री च देखी जानी है वीडियो सानू शर्म आउंदी है जदों सानू कोई पुछदा फोन करके भी भाई की गल हो गई सी उत्थे सानू इदां लगदा भी सानू वो बंदे टांचा मारदे ने अगे भी बेनती की सी भी कोई इदां दी SGPC वल्लों कोई इदां दी जगह नहीं बन सकती 2 करोड़ रुपए का रोज का गला दरबार साहब का कि इतने एक इदा का होस्पिटल नहीं बना सकते है जिथे टोटली फ्री इलाज हो गुरसिख बंदे का गुरसिख लोग होर गुरसिख बन गए घट्टो घट बीमारियों तो बचन गए गुरसिख तो जुड़न गए नाल साडे कोई इदा का हस्पताल नहीं बना सकते कोई इदा के शैल्टर नहीं बना सकते असी भी गुरु का घर आ जी इतने न्यासरिया आसरा मिलता हो लुधियाने तो चल के आए हैं अमृतसर साहब बंदा 4 दिन तो पिया बच्चा तड़फ रहा पट टुटिया होया पट भाई जी दस दिन गुरसिख ने देख के खड़ गए ये भी दस दिन भी बड़ी दुख की गल आ जिहड़े 5-5 घोड़े जुड़ो के भजाउंदे ने किन्ना किन्ने नुकसान हो गए काहदे करताबा गुरु साहब 5 घोड़े ते भजदे सी कोई नचार सी असीं कोई बाजीगर आ भी गुरु दी मार्शल आर्ट जिहड़ी कौम आ साडी इह गतका जां जिहड़ा असीं सिंघ साडे जंगां योधियां दे विच उत्ते युद्धां दे विच जिहड़ा युद्ध करदे सी असीं उहदे ते 5 घोड़िआं ते खड़ के युद्ध करदे सी असीं नचार बणाता सानू सानू लोग इत्थे बर्फ पा के ढेले ढड ते रख के बर्फ भन्नी जांदे आ असीं कनेडा अमरीका च लोग सोचदे वी कहिंदे सिख इदां ही करदे होणे अखां ते नूण बन्न के नारियल तोड़ी जांदे आ असीं पर गुरु साहब दी हाजी सिंह नलुए दी बंदा सिंह बहादुर दी फौज अखां ते नूण बन्न के करतब करके दिखाउंदी सी नारियल तोड़ के दिखाउंदे सी उह शर्म खाओ यार भाई पैसे खातर इन्ने इन्ने गिर गए तुसीं ਜਦ 5 ਘੋੜਿਆਂ ਦੇ ਇੱਕ ਬੰਦਾ ਕੀ ਕਰਦੇ ਸੀ ਇੱਕ ਤੱਪ ਖਲੋਦੇ 4-4 ਘੋੜੇ ਹਰ ਮੇਲੇ ਦੇ ਭਜਾਉਂਦੇ ਆ ਜੀ ਮੈਨੂੰ ਇੱਕ ਬੰਦਾ ਆਹਾ 2 ਦੇ ਵੀ ਖਲੋ ਜਾਂਦੇ ਤੇ ਘੋੜੇ ਨਾਲ ਬਠਾਈ ਨਹੀਂ ਭਾਜੇ ਟੇਢੇ ਭਾਜਦੇ ਆ ਅੱਗੇ ਪਕੜੀ ਘੋੜੇ ਕਿੱਥੇ ਬੰਨੇ ਹੁੰਦੇ ਇੱਕ ਸਾਡੇ ਰੱਖੇ ਲੈਂਸਰ ਬੰਨ ਕੇ ਭਜਾਉਂਦੇ ਤੇ ਪਬਲਿਕ ਸਾਰੀ ਵਿੱਚ ਵੜੀ ਨਹੀਂ ਤਾਂ ਪੁਲਿਸ ਇਹਨਾਂ ਨੂੰ ਰੋਕਦੀ ਆ ਪੁਲਿਸ ਨੂੰ ਜਾ ਰੋਕਣਾ ਚਾਹੀਦਾ ਪਹਿਲਾਂ ਉਹਨਾਂ ਸਾਈਡਾਂ ਤੇ ਕਰਨਾ ਚਾਹੀਦਾ ਕੋਈ 6-6 ਘੋੜੇ 4-4 ਘੋੜੇ ਵੀ ਹੁੰਦੇ ਦੁਨੀਆ ਇਸ ਤਰ੍ਹਾਂ ਹੀ ਥੱਲੇ ਆਉਂਦੀ ਹਰ ਵਾਰੀ ਤੁਸੀਂ ਤਾਂ ਕੁੜੀ ਦਾ ਵੀ ਕੁਝ ਬੜਾ ਕੁੜੀ ਦਾ ਉੱਥੇ ਹੋਰ ਵੀ ਕਈ ਹੋਏ ਆ ਕੰਮ 3 ਦਲ ਫਤਿਹਗੜ੍ਹ ਸਾਹਿਬ ਹਾਂਜੀ ਚਮਕੌਰ ਫਤਿਹਗੜ੍ਹ ਸਾਹਿਬ ਦੇਖੋ ਸ਼ਹੀਦੀ ਜੋੜ ਮੇਲਾ ਬੱਚਿਆਂ ਦੀ ਸ਼ਹਾਦਤ ਵਾਲੇ ਦਿਨ ਅਸੀਂ ਘੋੜੇ ਭਜਾ ਕੇ ਅਸੀਂ ਦਗੜ ਦਗੜ ਕਰਕੇ ਦਿਖਾਉਂਦੇ ਆ ਉੱਥੇ ਸ਼ਰਮ ਖਾਓ ਯਾਰ ਸਰ ਗੁਰੂ ਸਾਹਿਬ ਦੀ ਉਹ ਜੰਗੀ ਯੋਧਿਆਂ ਦੀ ਪਹਿਚਾਣ ਅਸੀਂ ਨਚਾਰ ਬਣਾਤੀ ਅਸੀਂ ਘੋੜੇ ਭਜਾ ਕੇ ਦਿਖਾਉਂਦੇ ਆ ਉੱਥੇ ਨਚਾਰ ਅਸੀਂ ਕਰਤੱਬ ਦਿਖਾਉਂਦੇ ਆ ਯਾਰ ਸ਼ਰਮ ਆਉਂਦੀ ਆ ਜਦੋਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ TV ਤੇ ਆਉਂਦਾ ਹੁੰਦਾ ਜਿਹੜਾ ਗੋਡ ਟੈਲੈਂਟ ਉੱਥੇ ਅਮਰੀਕਾ ਦੇ ਵਿੱਚ ਜਾ ਕੇ ਅਸੀਂ ਜਾ ਕੇ ਉੱਥੇ ਕਰਤੱਬ ਦਿਖਾ ਕੇ ਆਏ ਆ ਨੂਣ ਬੰਨ ਕੇ ਅੱਖਾਂ ਤੇ ਕੱਚ ਖਾਦਾ ਪਤਾ ਨਹੀਂ ਕੀ ਕਰ ਨਾਰੀਅਲ ਮਾਰ ਤੋੜ ਰਹੇ ਆ ਹਰੀ ਸਿੰਘ ਨਲੂਆ ਕਿਤੇ ਨਾਰੀਅਲ ਤੋੜਦਾ ਸੀ ਇਦਾਂ ਬੰਦਾ ਸਿੰਘ ਬਹਾਦਰ ਕਿਤੇ ਨਾਰੀਅਲ ਤੋੜਦੇ ਸੀ ਇਦਾਂ ਉਹ ਸਾਡੇ ਯੋਧੇ ਬਾਬਾ ਜੀਵਨ ਸਿੰਘ ਵਰਗੇ ਸੀਸ ਚੱਕ ਕੇ ਕਿੱਥੇ ਲੈ ਗਏ ਅਨੰਦਪੁਰ ਸਾਹਿਬ ਕਿੱਥੋਂ ਬਾਬਾ ਜੀਵਨ ਸਿੰਘ ਵਰਗੇ ਯੋਧਿਆਂ ਨੂੰ ਕੋਈ ਯਾਦ ਹੀ ਨਹੀਂ ਕਰਦਾ ਸਾਨੂੰ ਜਾਤਾਂ ਪਾਤਾਂ 'ਚ ਵੰਡਤਾ ਇੱਥੇ ਤੇ ਆਪ ਅੰਦਰ ਪਏ ਨੇ AC ਲੱਗੇ ਹੁੰਦੇ ਆ ਹੀਟਰ ਲੱਗੇ ਹੁੰਦੇ ਆ ਆਹ ਗੁਰੂ ਦਾ ਸਿੱਖ ਸੀਸ ਇਹ ਸੀਸ ਚੱਕ ਕੇ ਲੈ ਕੇ ਜਾਊਗੇ ਇਹਨਾਂ ਨੇ ਸੀਸ ਤਲੀ ਤੇ ਰੱਖੇ ਫਿਰ ਇਹਨਾਂ ਦੇ ਨਾਲ ਆ ਹੋ ਰਿਹਾ ਹੁਣ ਸ਼ਰਮ ਆਉਂਦੀ ਆ ਸਾਨੂੰ ਬਾਈ ਜੀ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਖੜੇ ਆ ਤੇ ਬਾਈ ਜੀ ਬਾਈ ਤੁਸੀਂ 4-4 ਘੋੜੇ ਜਾਂਦੇ ਤਕਮੇ ਹੱਥ ਮਿਲਦੇ ਆ ਲੱਕਾਂ ਨੂੰ ਕੁੜੇ ਤੁਰਦੀਆਂ ਮੰਜਾਂ ਤੇ ਜਾਨੀ ਕਿ ਦੁੱਖ ਦੀ ਗੱਲ ਆ ਇਹ ਵੀ ਸੀ ਸੁਚੇਤ ਕਦੋਂ ਹੋਵਾਂਗੇ ਕਦੋਂ ਸਮਝਦਾਰ ਹੋਵਾਂਗੇ ਕਦੋਂ ਇੱਕ 350 ਸਾਲ ਪੁਰਾਣਾ ਮੰਜਾ ਵੀ ਘਰੇ ਪਿਆ ਹੁੰਦਾ ਅਸੀਂ ਤਾਂ ਸਾਡੀ 350 ਸਾਲ ਪੁਰਾਣੀ ਖਾਲਸਾਈ ਕੌਮ ਨੂੰ ਅਸੀਂ ਅੱਜ ਇੱਥੇ ਛੱਡਤਾ 300 ਸਾਲ ਪੁਰਾਣੇ 400-500 ਸਾਲ ਪੁਰਾਣੇ ਨਾ ਘਰਾਂ ਦੇ ਵਿੱਚ ਲੋਕਾਂ ਦੇ ਚਗਲੇ ਵੇਲਣੇ ਪਏ ਆ ਤੇ ਅਸੀਂ ਗੁਰੂ ਦੇ ਸਿੱਖ 350 ਸਾਲ ਦੇ ਆ ਰੋਲ ਤੇ ਸ਼ਰਮ ਖਾਓ ਬਾਈ ਸ਼ਰਮ ਘੋੜੇ ਭਜਾਉਂਦੇ ਆ ਤੁਸੀਂ ਉੱਥੇ
ਜੇ ਕਹਿੰਦੇ ਰੋਣਾ ਨਹੀਂ ਆਉਂਦਾ ਰੋਣ ਵਰਗਾ ਮੂੰਹ ਕਰ ਲਵੇ ਬੰਦਾ। ਸ਼ਹਾਦਤ ਦਿੱਤੀ ਬੱਚਿਆਂ ਦੀ, ਉੱਥੇ ਸ਼ਹੀਦੀ ਜੋੜ ਮੇਲਾ ਲੱਗਦਾ, ਉੱਥੇ ਤੁਸੀਂ ਘੋੜੇ ਭਜਾਉਂਦੇ ਹੋ, ਕਲਕਾਰੀਆਂ ਮਾਰਦੇ ਹੋ, ਜਾਨਵਰਾਂ ਦੇ ਵੀ ਸ਼ਬਦ ਕਰਦੇ ਹੋ ਅਤੇ ਬੰਦਿਆਂ ਦਾ ਵੀ ਨੁਕਸਾਨ ਕਰਦੇ ਹੋ। ਮੰਨ ਲਓ ਜੇ ਚਲੋ ਭਜਾ ਲਏ, ਫਿਰ ਜੇ ਇਹ ਬੰਦੇ ਥੱਲੇ ਆ ਗਏ ਇਹਨਾਂ ਦੀ ਜ਼ਿੰਮੇਵਾਰੀ ਕੌਣ ਲਊ? ਫਿਰ ਇਹਨਾਂ ਨੂੰ ਇਸ ਵੀਰ ਨੇ ਇੱਕ ਬੰਦੇ ਨੂੰ ਘੋੜਿਆਂ ਦੇ ਥੱਲੇ ਆਉਂਦੇ ਨੂੰ ਜਦੋਂ ਦੇਖਿਆ, ਗੁਰੂ ਦੇ ਸਿੱਖ ਦੇ ਵਿੱਚ ਉਹ ਪੜ੍ਹੀ ਹੋਈ ਚੰਡੀ ਦੀ ਵਾਰ ਸਿਰ 'ਤੇ ਚੜ੍ਹ ਕੇ ਬੋਲੀ, ਉੱਠ ਕੇ ਜਾ ਕੇ ਉਹਨੇ ਉਹ ਬੰਦੇ ਨੂੰ ਬਚਾਉਣਾ ਚਾਹਿਆ। ਜਦੋਂ ਬੰਦੇ ਨੂੰ ਉਠਾਉਣ ਲੱਗਿਆ ਪਿੱਛੋਂ ਘੋੜੇ ਇਹਦੇ 'ਤੇ ਵੀ ਆ ਚੜ੍ਹੇ। ਇਹ ਬੰਦਾ ਉੱਥੇ ਹੀ ਪਿਆ, ਕਿਸੇ ਘੋੜੇ ਵਾਲੇ ਨੇ, ਕਿਸੇ ਨਿਹੰਗ ਸਿੱਖ ਨੇ, ਕਿਸੇ ਨੇ ਇਹਨੂੰ ਚੱਕਿਆ ਨਹੀਂ। ਉੱਥੋਂ ਦੀ ਪਬਲਿਕ ਨੇ ਇਹਨੂੰ ਚੱਕ ਕੇ ਐਂਬੂਲੈਂਸ 'ਚ ਪਾ ਕੇ ਫਤਿਹਗੜ੍ਹ ਸਾਹਿਬ ਹੋਸਪਿਟਲ 'ਚ ਭੇਜਿਆ, ਸਿਵਲ ਹਸਪਤਾਲ 'ਚ। ਸਿਵਲ ਹਸਪਤਾਲ ਵਾਲਿਆਂ ਕੋਲ ਇੱਦਾਂ ਕੁਛ ਹੈ ਹੀ ਨਹੀਂ, ਤਾਂ ਖਤਮ ਆ ਉੱਥੇ। ਉੱਦਾਂ ਸਿਰਫ ਪੈਸੇ ਬਣਾਉਣ ਦੇ ਮਾਰੇ ਡਾਕਟਰ ਆਪੋ ਆਪਣੇ ਘਰਾਂ 'ਚ ਕਲੀਨਿਕ ਖੁੱਲ੍ਹਿਆ, ਉੱਥੇ ਭੇਜੀ ਜਾਂਦੇ ਆ ਮਰੀਜ਼ਾਂ ਨੂੰ ਜਿਹੜਾ ਪੈਸੇ ਭਰ ਸਕਦਾ। ਜਿਹੜਾ ਨਹੀਂ ਭਰ ਸਕਦਾ ਉਹਨੂੰ ਕਹਿ ਦਿੰਦੇ ਰਜਿੰਦਰਾ ਜਾਂ ਹਸਪਤਾਲ 'ਚ ਪਟਿਆਲੇ ਰੈਫਰ ਕਰ ਦਿੰਦੇ ਆ ਜਾਂ ਚੰਡੀਗੜ੍ਹ PGI ਰੈਫਰ ਕਰ ਦਿੰਦੇ ਆ। ਇੱਦਾਂ ਹੀ ਇਹਨੂੰ ਰਜਿੰਦਰਾ ਹਸਪਤਾਲ 'ਚ ਉਹਨਾਂ ਨੇ ਰੈਫਰ ਕਰਤਾ। ਰਜਿੰਦਰਾ ਵਾਲਿਆਂ ਨੇ ਜਦੋਂ ਦੇਖਿਆ ਇਹਦੇ ਮਗਰ ਕੋਈ ਨਹੀਂ, ਇਹਦੇ ਕੋਲ ਪੈਸਾ ਕੋਈ ਨਹੀਂ, ਤਾਂ ਇਹਨੂੰ ਗੱਡੀ 'ਚ ਪਾ ਕੇ ਰਜਿੰਦਰਾ ਹਸਪਤਾਲ ਦੇ ਮੁਲਾਜ਼ਮਾਂ ਨੇ 500 ਰੁਪਈਆ ਦੇ ਕੇ ਇਹਨੂੰ ਰਾਜਪੁਰੇ ਰੇਲਵੇ ਸਟੇਸ਼ਨ 'ਤੇ ਛੱਡਿਆ। ਰਾਜਪੁਰੇ ਰੇਲਵੇ ਸਟੇਸ਼ਨ 'ਤੇ ਵਿਚਾਰਾ ਪਿਆ ਮਿਹਨਤਾਂ ਕਰਦਾ ਰਿਹਾ, ਲੋਕਾਂ ਨੇ ਚੱਕ ਕੇ ਇਹਨੂੰ ਟ੍ਰੇਨ 'ਚ ਪਾਇਆ। ਟ੍ਰੇਨ 'ਚ ਪਾਇਆ, ਇੱਥੇ ਆ ਕੇ ਅੰਮ੍ਰਿਤਸਰ ਸਾਹਿਬ 4 ਨੰਬਰ ਪਲੇਟਫਾਰਮ 'ਤੇ, 3 ਨੰਬਰ ਪਲੇਟਫਾਰਮ 'ਤੇ ਉੱਤਰ ਗਿਆ ਇਹ ਬੱਚਾ। ਪਰਲੀ ਸਾਈਡ ਆ, ਆਹ ਥੱਲੇ ਦੇਖੋ ਕਿੰਨਾ ਨੀਵਾ ਆ। ਇਹਦੇ ਵਿੱਚ ਦੀ ਰੁੜ ਕੇ ਟੁੱਟੇ ਹੋਏ ਪੱਟ ਤੋਂ ਬਾਅਦ ਵੀ ਇਹ ਬੰਦਾ ਉੱਧਰੋਂ ਰੁੜ ਕੇ, ਕਿਉਂਕਿ ਉਸ ਸਾਈਡ ਕੋਈ ਛੱਤ ਜਾਂ ਆਸਰਾ ਹੈ ਨਹੀਂ ਸੀ, ਇੱਧਰ ਪੌੜੀਆਂ ਸੀਗੀਆਂ ਇਹਨੂੰ ਪੈਣ ਵਾਸਤੇ, ਉੱਥੋਂ ਰੁੜ ਕੇ ਬੱਚਾ ਇੱਥੋਂ ਕਿੱਦਾਂ ਚੜਿਆ ਹੋਊ, ਕਿੱਦਾਂ ਇਹ ਇੰਨੀ ਉੱਚੀ ਪੱਟ ਟੁੱਟੇ ਤੋਂ ਬਾਅਦ ਇਹਨੇ ਕੋਸ਼ਿਸ਼ ਕਰਕੇ ਇੱਥੇ ਆ ਕੇ ਪੈ ਗਿਆ। 4 ਦਿਨ ਹੋ ਗਏ ਇੱਥੇ ਪਏ ਨੂੰ। ਕੱਲ੍ਹ ਰਾਤ ਸਾਨੂੰ ਪਤਾ ਲੱਗਦਾ ਲੁਧਿਆਣੇ ਬੈਠਿਆਂ ਨੂੰ, ਅਸੀਂ ਸਾਡੇ ਸਿੰਘ ਨੂੰ ਭੇਜਦੇ ਹਾਂ ਇੱਥੇ, ਇਹ ਮੈਡੀਸਨ ਦੇ ਕੇ ਜਾਂਦਾ, ਚਾਹ ਪਾਣੀ ਦੇ ਕੇ ਜਾਂਦਾ, ਨਾਲੇ ਜਿੱਥੇ ਦਲ ਪੰਥ ਜਿੱਥੇ ਕੰਮ ਕਰਦਾ ਸੀ ਇਹ, ਉੱਥੋਂ ਦਾ ਜਿਹੜਾ ਭਗਤ ਸਿੰਘ ਆ, ਨਾਂ ਦੇਖੋ ਭਗਤ ਸਿੰਘ ਰੱਖਿਆ, ਉਹਦੇ ਕੋਲੇ ਜਾਂਦਾ, ਬਾਈ ਤੁਹਾਡਾ ਬੱਚਾ, ਤੁਹਾਡਾ ਇੱਕ ਸਿੰਘ, ਤੁਹਾਡਾ ਇੱਕ ਸਿਪਾਹੀ ਸਟੇਸ਼ਨ ਤੇ ਪਿਆ 5 ਦਿਨਾਂ ਤੋਂ, ਕਸ਼ਹਿਰੇ ਦੇ ਵਿੱਚ ਹੀ ਮਲ ਮੂਤਰ ਕਰ ਰਿਹਾ, ਸ਼੍ਰੀ ਸਾਹਿਬ ਦਾ ਟੋਇਲਟ ਨਾਲ ਲਿਬੜਿਆ, ਦਮਾਲੇ ਨੂੰ ਉਹਨੇ ਪਿਸ਼ਾਬ ਵਾਲੇ ਹੱਥ ਲਾਈ ਜਾਂਦਾ ਵੀ ਦੱਸੋ ਕੀ ਕਰਨਾ। ਉਹ ਕੀ ਕਹਿ ਰਿਹਾ, ਰਿਕਾਰਡਿੰਗ ਆ ਸਾਡੇ ਕੋਲੇ, ਉਹ ਕਹਿ ਰਿਹਾ ਬਾਈ ਅਸੀਂ ਕੀ ਕਰੀਏ, ਕਹਿੰਦਾ ਸਾਨੂੰ ਦੱਸ ਕੇ ਨਹੀਂ ਗਿਆ ਸਾਡੇ ਕੋਲੇ ਕਿਤੇ ਰਹਿੰਦਾ ਕਿਤੇ ਨਹੀਂ ਰਹਿੰਦਾ, ਕਿਤੇ ਚਲੇ ਜਾਂਦਾ ਕਿਤੇ ਆ ਜਾਂਦਾ, ਕਹਿੰਦਾ ਸਾਨੂੰ ਨਹੀਂ ਪਤਾ ਅਸੀਂ ਜ਼ਿੰਮੇਵਾਰੀ ਨਹੀਂ ਚੱਕ ਸਕਦੇ ਉਹਦੀ, ਕਹਿੰਦਾ ਜੇ ਤੁਹਾਤੋਂ ਪੁੱਤ ਖੱਟ ਹੁੰਦਾ ਤਾਂ ਖੱਟ ਲਓ, ਕਹਿੰਦਾ ਅਸੀਂ ਵੀ 2-3 ਹਜ਼ਾਰ ਦੇ ਦਾਂਗੇ ਤੁਹਾਨੂੰ, ਦੇਖੋ ਸ਼ਰਮ ਆਉਣੀ ਚਾਹੀਦੀ ਆ। ਉਹ ਬੰਦਾ ਮੁਨਕਰ ਹੋ ਗਿਆ ਆਪਦੇ ਬੱਚੇ ਨੂੰ, ਇਹ ਬਾਈ ਦੱਸਦਾ ਛੋਟਾ ਹੁੰਦੇ ਨੂੰ, ਕਹਿੰਦਾ ਮੈਨੂੰ ਉਹ ਨਮਾਉਂਦਾ ਹੁੰਦਾ ਸੀ ਆਪ, ਕਿਉਂਕਿ ਨਿੱਕਾ ਜਿਹਾ ਹੁੰਦਾ ਹੀ ਉੱਥੇ ਆਇਆ ਹੋਇਆ। ਉੱਥੇ ਰਹਿੰਦਾ ਤੁਸੀਂ, ਤੇ ਸਿੰਘੋ ਤੁਸੀਂ ਫਿਰ ਕੀ ਕਰਦੇ, ਤੁਹਾਡੇ ਨਾਲ ਇਹੋ ਜਿਹੇ ਫਿਰ ਤੁਹਾਡੇ ਨਾਲ ਵੀ ਇਹੀ ਹੋਊ, ਤੁਹਾਨੂੰ ਛੱਡ ਦੇਣਗੇ। ਜਿਨ੍ਹਾਂ ਤੇ ਭੰਗ ਪੀਣ ਦੇ ਇਲਜ਼ਾਮ ਲੱਗਦੇ ਆ, ਜਿਨ੍ਹਾਂ ਤੇ ਨਸ਼ੇੜੀਆਂ ਦੇ ਇਲਜ਼ਾਮ ਲੱਗਦੇ ਆ, ਪਰ ਨਾ ਤਾਂ ਇਹ ਬੱਚਾ ਨਸ਼ੇੜੀ ਆ ਨਾ ਇਹ ਭੰਗੀ ਆ। ਇਹ ਬੱਚੇ ਨੇ ਸਾਰੀ ਉਮਰ ਉੱਥੇ ਲੱਕੜਾਂ ਦੀ ਸੇਵਾ ਕੀਤੀ, ਬਾਲਣ ਲੱਕੜਾਂ ਪਾ ਕੇ ਵੜਦੇ ਬਾਬਾ ਜੀ, ਟਰੱਕ ਬਾਲਣ ਵੱਢਿਆ ਹੋਣਾ ਸੀ, ਬਾਲਣ ਵੱਢਦੇ ਸੀ ਬਹੁਤ, ਅਸੀਂ ਵੀ, ਮੈਂ ਇਹਦਾ ਡਿਪੂ ਵੀ ਆ, ਟਰੱਕ ਬਾਲਣ ਦਾ ਵੱਢਿਆ। ਇਹ ਦੋਨੇ ਪਿਓ ਪੁੱਤ ਇੱਥੇ ਦਲਾਂ ਪੰਥਾਂ 'ਚ ਹੀ ਭਾਈ, ਉੱਥੇ ਕਰਦੇ ਝਾੜ ਚੁੱਕ, ਕਿੱਥੇ ਗਏ ਜੀ ਰਾਜੀ, ਇੱਥੋਂ ਕਿੰਨੀ ਕੁ ਦੂਰ ਹੋ, ਇੱਥੋਂ ਕਿੰਨੀ ਕੁ ਦੂਰ ਹੋ, ਆ 1.5-2 ਕਿਲੋਮੀਟਰ ਦੂਰ ਆ ਤੇ 18 ਘੰਟੇ ਪਿਓ ਮੱਥੇ ਚੜ੍ਹ ਕਾਲੀ ਫੂਲਾ ਸਿੰਘ ਨੇ ਕੀ ਕੀਤਾ ਸੀ ਸਾਡੇ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ, ਤੇ ਇਹ ਬੱਚੇ ਆ ਉੱਥੇ ਬਚਪਨ ਤੋਂ ਸੇਵਾ ਕਰਦਾ, ਤੇ ਕਾਲੀ ਫੂਲਾ ਸਿੰਘ ਦੇ ਬੁਰਜ ਦਾ ਸੇਵਾਦਾਰ ਆ ਇੱਥੇ ਪਿਆ ਮਲ ਮੂਤਰ ਨਾਲ ਲੱਤਪੱਤ ਹੋਇਆ, ਆਪਦੇ ਸਰੀਰ ਨੂੰ ਹੱਥ ਲਾਉਣ ਤੋਂ ਕਚਿਆਣ ਆਉਂਦੀ ਆ ਉਹਨੂੰ ਵਿਚਾਰੇ ਨੂੰ, ਇੱਥੇ ਇੱਕ ਹੱਥ ਲਾ ਕੇ ਹਟ ਜਾਂਦਾ, ਆਪਦੇ ਸਰੀਰ ਨੂੰ ਹੱਥ ਲਾਉਣ ਤੋਂ ਕਚਿਆਣ ਆ ਰਹੀ ਆ ਉਹਨੂੰ, ਸਾਰਾ ਟੋਇਲਟ ਨਾ ਬਾਈ ਜੀ ਲਿਬੜਿਆ ਹੋਇਆ ਸਾਰਾ, ਮਾੜਾ ਜਿਹਾ ਵੀ ਹਿੱਲਦਾ ਨਾ ਪੱਟ ਟੁੱਟਿਆ, ਪੱਟ ਦੀ ਹੱਡੀ ਨਾ ਐ ਚੁੱਭਦੀ ਆ, ਚੀਕ ਪੈਂਦੀ ਆ ਉਹਦੀ, ਆਹ ਪੱਟ ਟੁੱਟਿਆ ਹੋਇਆ ਇੱਧਰਲੇ ਪਾਸਿਓ ਸਿੰਘ ਦਾ, ਇੱਥੋਂ ਟੁੱਟਿਆ ਨਾ, ਇੱਥੋਂ ਟੁੱਟਿਆ ਹੋਇਆ, ਘੋੜੇ ਨੇ ਪੈਰ ਰੱਖਤਾ, ਪੌੜਾਂ ਦੇ ਥੱਲੇ ਲਤੜਿਆ ਗਿਆ ਸਿੰਘ ਆ ਪਿਆ, ਉਹ ਕਰਤੱਬ ਦਿਖਾ ਕੇ ਨਹਿੰਗੇ ਆਉਂਦੇ, ਉਹਨਾਂ ਨੇ ਵਾਹ ਵਾਹੀ ਖੱਟ ਲਈ ਵੀ 5 ਘੋੜਿਆਂ ਤੇ ਚੜਿਆ ਸਿੰਘ,
ਪਤਾ ਨਹੀਂ ਕਿਹੜੇ ਗੁੰਦਾ ਨਾਲ ਉਹਨਾਂ ਨੂੰ ਮਿਲ ਜਣਾ ਭੈਣ ਬੁੱਲੇ ਹੈਗਾ ਇਦਾਂ ਮੁੰਡਾ ਇਥੋਂ ਦੇ ਮਰਦਾ ਸ਼ਰਮ ਖਾਓ ਜੀ ਸ਼ਰਮ ਤੱਕਵੇ ਲੈਂਦੇ ਲੋਕਾਂ ਨੂੰ ਥੱਲੇ ਜੇ ਸਾਨੂੰ ਸ਼ਰਮ ਨਹੀਂ ਆਉਂਦੀ ਤਾਂ ਸਾਨੂੰ ਗੁਰਸਿੱਖ ਹੋਣ ਦਾ ਕੋਈ ਹੱਕ ਨਹੀਂਗਾ ਸਾਨੂੰ ਨਾਲ ਲੈ ਕੇ ਚੱਲੇ ਆ ਲੁਧਿਆਣੇ ਸੱਚੇ ਪਾਤਸ਼ਾਹ ਸਾਨੂੰ ਸੇਵਾ ਬਖਸ਼ੇ ਨੇ ਸਰੀਰ ਦੀ ਅਸੀਂ ਦਾ ਉੱਥੇ ਚੰਗੇ ਹਸਪੀਟਲ 'ਚ ਇਲਾਜ ਕਰਵਾਵਾਂਗੇ ਇਹਦੇ ਪਰਿਵਾਰ ਬਾਰੇ ਸੰਪਰਕ ਕਰਕੇ ਸਭ ਤੋਂ ਜੋ ਵੀ ਹੋ ਸਕਿਆ ਅਸੀਂ ਕਰਾਂਗੇ ਜਦੋਂ ਗੁਰੂ ਸਾਹਿਬ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ ਬਾਈ ਜੀ ਹੋਈ ਸਾਨੂੰ ਫੋਨ ਆਇਆ ਕਪੂਰਥਲੇ ਤੋਂ ਅਸੀਂ ਇੱਧਰ ਨੂੰ ਆ ਰਹੇ ਸੀ ਟ੍ਰੇਨ 'ਚ ਅਸੀਂ ਅੱਜ ਮੀਂਹ ਪੈ ਰਿਹਾ ਸੀ ਗੱਡੀ 'ਚ ਆਉਣ ਦੀ ਬਜਾਏ ਅਸੀਂ ਲੁਧਿਆਣੇ ਤੋਂ ਟ੍ਰੇਨ ਚੜ੍ਹ ਗਏ ਸੀ ਅਤੇ ਟ੍ਰੇਨ ਚੜ੍ਹ ਕੇ ਅਸੀਂ ਇੱਧਰ ਨੂੰ ਆ ਰਹੇ ਸੀ ਅਤੇ ਬਾਈ ਜੀ ਹੋਣੀ ਕਪੂਰਥਲੇ ਤੋਂ ਇੱਥੇ ਆ ਕੇ ਸਾਡੇ ਕੋਲ ਪਹੁੰਚ ਕੇ ਦੇਖੋ ਇੱਥੇ ਆ ਕੇ ਅਤੇ ਇਸ ਵੀਰ ਦੇ ਇਲਾਜ ਦੇ ਵਿੱਚ ਜਿੰਨੀ ਵੀ ਸੇਵਾ ਲੱਗਣੀ ਆ ਪਤਾ ਨਹੀਂ ਬਾਬੇ ਨਾਨਕ ਨੇ ਕਿੱਥੋਂ ਭੇਜਣੀ ਆ ਬਾਈ ਹੋਣੀ ਪਹਿਲਾਂ ਹੀ ਆ ਕੇ ਖੜ੍ਹੇ ਸਾਡੇ ਕੋਲ ਕੋਈ ਚੱਕਰ ਨਹੀਂ ਗਾ ਜੇ ਕੋਈ ਮਦਦ ਦੀ ਲੋੜ ਹੋਊਗੀ ਅਸੀਂ ਕਰਾਂਗੇ ਪਰ ਸਾਡੇ ਉਹ ਜਥੇਦਾਰ ਜਿਹੜੇ ਮੂਹਰੇ ਲਾਏ ਆ ਅਸੀਂ ਉਹ ਸੇਵਾਦਾਰ ਉਹ ਸਾਡੇ ਮੋਢੀ ਉਹ ਕਿੱਥੇ ਚਲੇ ਗਏ ਬਾਈ ਉਹਨਾਂ ਦੇ ਕੋਲ ਲੱਖਾਂ ਕਰੋੜਾਂ ਦਾ ਬਜਟ ਆ ਉਹ ਕਿੱਥੇ ਲਾਉਂਦੇ ਨੇ ਆਹ ਦੇਖੋ ਆਹ ਖਾਲੀ ਹੋ ਗਈ ਹੁਣ ਟ੍ਰੇਨ ਚਲੇ ਗਈ ਇੱਥੋਂ ਇਹਦੇ ਵਿੱਚ ਦੀ ਸਿੰਘ ਗੰਦ ਦੇ ਵਿੱਚ ਦੀ ਰੁੜ ਕੇ ਆਇਆ ਉਧਰਲੀ ਸਾਈਡ ਤੋਂ ਇਹ ਬੱਚਾ ਇੱਥੋਂ ਦੀ ਸਿੰਘ ਰੁੜ ਕੇ ਇੱਥੇ ਤੱਕ ਪਹੁੰਚਿਆ ਪੱਟ ਟੁੱਟਿਆ ਹੋਣ ਦੇ ਬਾਵਜੂਦ ਅਤੇ ਬਸ ਇੰਨੀ ਹੈ ਕੀ ਹੈ ਜੀ ਬੇਇੱਜ਼ਤੀ ਤਾਂ ਜਿੰਨੀ ਮਰਜ਼ੀ ਕਰ ਲਈਏ ਜੇ ਕਹਿੰਦੇ ਵੀ ਜਦੋਂ ਜੇ ਕਿਸੇ ਨੂੰ ਸ਼ਰਮ ਆਉਣੀ ਹੈ ਤਾਂ ਮਾੜੇ ਨਹੀਂ ਆਏ ਨੇ ਜੇ ਨਹੀਂ ਆਉਣੀ ਤਾਂ ਜਿੰਨਾ ਮਰਜ਼ੀ ਬੋਲੀ ਜਾਈਏ ਕੋਈ ਫਰਕ ਨਹੀਂ ਪੈਂਦਾ 4 ਸਾਲ ਹੋ ਗਏ ਸਾਨੂੰ ਤਾਂ ਆਹੀ ਕੁਛ ਕਰਦਿਆਂ ਨੂੰ ਬੇਇੱਜ਼ਤੀ ਕਰਦਿਆਂ ਨੂੰ ਪਰ ਜੂ ਨਹੀਂ ਸਕਦੀ ਨਾ ਸਰਕਾਰ 'ਤੇ ਨਾ ਸਿਸਟਮ 'ਤੇ ਨਾ ਐਸ ਜੀ ਬੀ ਸੀ 'ਤੇ ਨਾ ਇੱਦਾਂ ਦੇ ਧਾਰਮਿਕ ਜਥੇਦਾਰਾਂ 'ਤੇ ਜਿਹੜੇ ਅਸੀਂ ਮੂਹਰੇ ਲਾਏ ਹੋਏ ਨੇ ਸਾਨੂੰ ਖੁਦ ਨੂੰ ਜ਼ਿੰਮੇਵਾਰੀਆਂ ਚੱਕਣੀਆਂ ਪੈਣੀਆਂ ਜਦ ਤੱਕ ਅਸੀਂ ਖੁਦ ਨਹੀਂ ਸੁਚੇਤ ਹੁੰਦੇ ਖੁਦ ਜ਼ਿੰਮੇਵਾਰ ਨਹੀਂ ਹੁੰਦੇ ਉਨਾ ਚਿਰ ਸਾਡੇ ਨਾਲ ਆਹੀ ਕੁਛ ਹੋਊਗਾ ਅੱਜ ਤਾਂ ਸ਼ਰਮ ਹੀ ਲੈ ਗਈ ਜਮਾਂ ਯਾਨੀ ਕਿ ਇਸ ਤੋਂ ਪਹਿਲਾਂ ਬਥੇਰੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਭੈਣਾਂ ਨੂੰ ਲੈ ਕੇ ਅੰਮ੍ਰਿਤਸਰ ਸਾਹਿਬ ਤੋਂ 4 ਦਿਨ 3 ਦਿਨ ਪਹਿਲਾਂ ਹੀ ਪਰਸੋਂ ਛੱਡ ਕੇ ਆਏ ਕਿੱਥੇ ਦੀ ਭੈਣ ਹੋ ਪਈ ਅੰਮ੍ਰਿਤਸਰ ਦਾਣਾ ਮੰਡੀ ਅੰਮ੍ਰਿਤਸਰ ਭੈਣ ਬਿਨਾਂ ਕੱਪੜਿਆਂ ਤੋਂ ਸਵਾਰ ਵੀ ਨਹੀਂ ਪਾਈ ਪੰਜਾਬੀ ਬੋਲਦੀ ਭੈਣ ਨੰਗੀ ਸੜਕ ਤੇ ਪਈ ਆ ਮੁਹੱਲੇ ਵਾਲਿਆਂ ਨੇ ਕਹਿੰਦੇ ਰੌਲਾ ਪਾਉਂਦੀ ਹੈ ਚੱਕ ਕੇ ਦਾਣਾ ਮੰਡੀ ਸਿੱਟਿਆ ਉੱਥੋਂ ਇੱਥੋਂ ਵੀਰ ਐਂਬੂਲੈਂਸ 'ਚ ਪਾ ਕੇ ਸਾਡੇ ਕੋਲ ਛੱਡ ਕੇ ਆਇਆ ਹੁਣ ਉਹਦਾ ਇਲਾਜ ਚੱਲਦਾ ਭੈਣ ਦਾ ਪਤਾ ਨਹੀਂ ਫਾਜ਼ਿਲਕਾ ਦੀ ਉਹ ਭੈਣ ਕੁਛ ਸਾਨੂੰ ਥੋੜ੍ਹਾ ਬਹੁਤਾ ਐਡਰੈਸ ਪਤਾ ਲੱਗ ਚੱਲਿਆ ਉਹਦਾ ਅਤੇ ਉਹ ਪਤਾ ਨਹੀਂ ਕਿਵੇਂ ਭਟਕਦੀ ਭੁਟਕਦੀ ਇੱਥੇ ਪਹੁੰਚ ਗਈ ਵਿਚਾਰੀ ਅਤੇ ਇੱਥੇ ਸਾਡੇ ਦਰਿੰਦੇ ਸੜਕਾਂ 'ਤੇ ਜਿਹੜੇ ਘੁੰਮਦੇ ਨੇ ਲੋਕ ਹਬਸ਼ੀ ਉਹਨਾਂ ਨੇ ਉਹਦੇ ਨਾਲ ਪਤਾ ਨਹੀਂ ਕਿੰਨਾ ਸ਼ਿੱਦਤ ਕੀਤਾ ਹੋਊ ਉਹਨੂੰ ਸਲਵਾਰ ਪਾਉਣ ਦੀ ਵੀ ਸੁੱਧ ਨਹੀਂ ਰਹੀ ਲੋਕ ਪਾਉਂਦੇ ਹੀ ਸਲਵਾਰ ਫੇਰ ਲਾਹ ਦਿੰਦੀ ਸੀ ਜਦੋਂ ਅਸੀਂ ਉਹਨੂੰ ਉੱਥੇ ਸਾਡੀਆਂ ਪਰਿਵਾਰਕ ਮੈਂਬਰ ਮਾਤਾ ਜੀ ਹੁਣੀ ਇਸ਼ਨਾਨ ਕਰਾਉਣ ਲੱਗੇ ਉਦੋਂ ਉਹ ਚੀਕਾਂ ਮਾਰੇ ਲੇਡੀਜ਼ ਤੋਂ ਵੀ ਡਰਦੀ ਸੀ ਉਹਨੂੰ ਐਂ ਲੱਗਦਾ ਸੀ ਮੇਰੇ ਨਾਲ ਕੁਛ ਗਲਤ ਕੰਮ ਕਰਨ ਲੱਗੇ ਆ ਦਰਬਾਰ ਇੱਥੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਲੈ ਕੇ ਇੱਦਾਂ ਨਿਸ਼ਾਨ ਸਿੰਘ ਬਾਪੂ ਜੀ ਸਾਡੇ ਕੋਲ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਬਾਪੂ ਜੀ ਪਏ ਉਹਨਾਂ ਦੇ ਸਿਰ ਦੇ ਵਿੱਚੋਂ ਖੂਨ ਨਿਕਲ ਰਿਹਾ ਨੌਜਵਾਨ ਮੁੰਡੇ ਕੋਚਾ ਲਾ ਰਹੇ ਸੀ ਵਾਈਪਰ ਲਾ ਰਹੇ ਸੀ ਉਹਨਾਂ ਨੇ ਜੋ ਦੇਖਿਆ ਵੀ ਬਾਬੇ ਦੇ ਸਿਰ 'ਚੋਂ ਖੂਨ ਨਿਕਲਦਾ ਉਹਨਾਂ ਨੇ ਜੋ ਉਠਾ ਕੇ ਦੇਖਿਆ ਪੱਗ ਚੱਕ ਕੇ ਦੇਖੀ ਵਿੱਚ ਕੀੜੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ ਲੈ ਗਏ ਬਾਬੇ ਨੂੰ ਫੜ ਕੇ ਵੀ ਖਾਲਸਾ ਜੀ ਆ ਬਾਬਾ ਜੀ ਸਾਨੂੰ ਮਿਲਿਆ ਇਹਨਾਂ ਦੇ ਸਿਰ 'ਚ ਦੇਖੋ ਕੀ ਆ ਉਹਨਾਂ ਨੇ ਜਿਹੜੇ ਦਫ਼ਤਰ ਦੇ ਮੁਲਾਜ਼ਮ ਸੀ ਦੇਖੋ ਕੀ ਕੀਤਾ ਬਾਪੂ ਦੇ ਥੱਪੜ ਮਾਰ ਕੇ ਬਾਪੂ ਨੂੰ ਗੇਟ ਤੋਂ ਬਾਹਰ ਸਿੱਟ ਗਏ ਕਹਿੰਦੇ ਇਹਨੂੰ ਅੰਦਰ ਨਹੀਂ ਵੜਨ ਦੇਣਾ ਪ੍ਰਕਰਮਾ ਗਲਤੀ ਕਰਦਾ ਅਤੇ ਜਿਹੜੇ ਉੱਥੇ ਸਿੰਘ ਬਰਛੇ ਲਈ ਖੜੇ ਸੀ ਉਹਨਾਂ ਨੂੰ ਸਪੈਸ਼ਲੀ ਕਹਿ ਕੇ ਗਏ ਵੀ ਇਹ ਬੰਦਾ ਅੰਦਰ ਨਹੀਂ ਵੜਨਾ ਚਾਹੀਦਾ ਉਸ ਤੋਂ ਬਾਅਦ ਗੁਰੂ ਨਾਨਕ ਹਸਪੀਟਲ ਲੈ ਕੇ ਗਏ ਵੀਰ ਚੱਕ ਕੇ ਉਹਨੂੰ ਉੱਥੇ ਵੀ ਉਹਨਾਂ ਨੇ ਦਾਖਲ ਕਰਨ ਤੋਂ ਮਨਾ ਕਰਤਾ 2016 ਦੀ ਗੱਲ ਆ ਇਹ 2016 ਤੋਂ ਲੈ ਕੇ ਅੱਜ ਤੱਕ ਉਹ ਬਾਪੂ ਨਿਸ਼ਾਨ ਸਿੰਘ ਅੰਮ੍ਰਿਤਸਰ ਪੱਟੀ ਦਾ ਮੜਿਆਲਾ ਪਿੰਡ ਆ ਬਾਬੇ ਦਾ ਸਾਡੇ ਕੋਲ ਰਹਿ ਰਿਹਾ ਸੇਵਾ ਕਰ ਰਿਹਾ ਅੱਜ ਸਾਡੇ ਉਹ ਗ੍ਰੰਥੀ ਸਿੰਘ ਆ ਉੱਥੇ ਸੇਵਾ ਕਰਦਾ ਸਮੋ ਟਾਈਮ ਪੰਜ ਬਾਣੀਆਂ ਦਾ ਪਾਠ ਨਵਾਂ ਸਾਹਿਬ ਲੈਣੀ ਅਰਦਾਸ ਕਰਨੀ ਆ ਉੱਥੇ ਸਾਡੇ ਕੋਲ ਸੇਵਾ ਕਰਦਾ ਦਰਬਾਰ ਸਾਹਿਬ ਦੀ ਪ੍ਰਕਰਮਾ 'ਚੋਂ ਤਾਂ ਮੱਛੇ ਰੰਗੜ ਦੇ ਵਾਰਸ ਇਹ ਮਸੰਦਾ ਨੇ ਇੱਥੋਂ ਕੱਢਦਾ ਧੱਕੇ ਮਾਰ ਕੇ ਜੇ ਸਾਡੇ ਗੁਰੂ ਘਰ 'ਚ ਵੀ ਢੋਈ ਨਹੀਂ ਮਿਲੂ ਕਿਸੇ ਨੂੰ ਹੋਰ ਕਿੱਥੇ ਮਿਲੂ ਬਾਈ ਜੇ ਗੁਰਸਿੱਖ ਬੰਦੇ ਨੂੰ ਵੀ ਜੁੱਤੀਆਂ ਮਾਰ ਕੇ ਕੱਢਿਆ ਜਾਊਗਾ ਇੱਥੋਂ ਤਾਂ ਹੋਰ ਕਿਹਨੂੰ ਪੁੱਛਿਆ ਜਾਊ ਇੱਦਾਂ ਗੀਤਾ ਮਾਤਾ ਜੀ ਨੂੰ ਅਸੀਂ ਪਿਛਲੇ 2019 ਦੇ ਵਿੱਚ ਜੂਨ ਦੇ ਮਹੀਨੇ 'ਚ ਉਹ ਮਾਤਾ ਰਾਮਦਾਸ ਰਾਂ ਦੇ ਬਾਹਰਲੇ ਪਾਸੇ ਲੰਗਰ ਹਾਲ ਦੇ ਬਾਹਰ 3 ਦਿਨਾਂ ਤੋਂ ਪਈ ਵਿੱਚ ਹੀ ਲੈਟਰੀਨ ਬਾਥਰੂਮ ਕਰੀ ਜਾਂਦੀ ਹੈ ਉੱਥੋਂ ਮੋਗੇ ਤੋਂ ਆਏ ਸਿੰਘਾਂ ਨੇ ਪੁੱਛਿਆ ਮਾਤਾ ਨੂੰ ਮਾਤਾ ਕਹਿੰਦੀ ਮੈਂ 3 ਦਿਨਾਂ ਤੋਂ ਭੁੱਖੀ ਹਾਂ ਮੈਂ ਕੁਝ ਨਹੀਂ ਖਾਧਾ ਦੁਨੀਆ ਦਾ ਸਭ ਤੋਂ ਵੱਡਾ ਲੰਗਰ ਹਾਲ ਦਰਬਾਰ ਸਾਹਿਬ ਅਸੀਂ ਐਂ ਲੱਗਦਾ ਜਿਵੇਂ ਅਸੀਂ ਮੱਸੇ ਰੰਗੜ ਦੇ ਬਾਰ ਸੁਣੇ ਅਸੀਂ ਦਰਬਾਰ ਸਾਹਿਬ ਦੀ ਬਾਰੇ 'ਚ ਗਲਤ ਬੋਲ ਰਹੇ ਹਾਂ ਆਪਦੇ ਆਪ ਨੂੰ ਇੱਦਾਂ ਫੀਲ ਹੁੰਦਾ ਪਰ ਫੀਲ ਇਸ ਸਾਨੂੰ ਤਾਂ ਆਉਂਦਾ ਕਿਉਂਕਿ ਸਾਡੇ ਅੰਦਰ ਦਿਆ ਭਾਵਨਾ ਗੁਰੂ ਸਾਹਿਬ ਦੀ ਦਿੱਤੀ ਹੋਈ ਬਖਸ਼ਿਸ਼ ਪਾਦੇ ਹੈਗੀ ਆ ਪਰ ਉਹਨਾਂ 'ਚ ਹੈ ਨਹੀਂ ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਆ ਵੀ ਅਸੀਂ ਆਪਦਾ ਝੱਗਾ ਚੱਕੇ ਤੋਂ ਢਿੱਡ ਆਪਦਾ ਨੰਗਾ ਹੁੰਦਾ ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਵੀ ਸਾਡੇ ਗੁਰੂ ਘਰਾਂ 'ਚ ਅੱਜ ਉਹ ਮਾਤਾ ਨੂੰ ਵੀਰ ਸਾਡੇ ਕੋਲ ਛੱਡ ਕੇ ਆਏ ਉਹ ਮਾਤਾ 6-7 ਮਹੀਨੇ ਵਧੀਆ ਰਹੇ ਫਿਰ 7 ਕੁ ਮਹੀਨਿਆਂ ਬਾਅਦ ਉਹਦੀ ਡੈਥ ਹੋ ਗਈ ਪਰਿਵਾਰ ਵੀ ਲੱਭ ਗਿਆ ਸੀ ਉਹਦਾ
ਪਰ ਇੱਥੇ ਤਿੰਨ ਦਿਨ ਉਹ ਭੁੱਖੀ ਪਈ ਰਹੀ ਲੰਗਰ ਹਾਲ ਦੇ ਬਾਹਰ ਕਿਸੇ ਨੇ ਨਹੀਂ ਚੱਕਿਆ ਸਿੰਘਾਂ ਨੂੰ ਉਹਨਾਂ ਨੇ ਕਿਹਾ ਉਹ ਕਹਿੰਦੇ ਜੀ ਇੱਥੇ ਤਾਂ ਬਥੇਰੇ ਪਏ ਅੱਗੇ ਨੂੰ ਚੱਕੀ ਲੈ ਇੱਕ ਐਸ ਜੀ ਪੀ ਸੀ ਇੱਦਾਂ ਦਾ ਉੱਥੇ ਨਾਲ ਨਿਤਰਿਆਂ ਦਾ ਧੈਰ ਨਿਤਰਿਆਂ ਦਾ ਆਸਰਾ ਨਿਘਰਿਆਂ ਦਾ ਘਰ ਨਹੀਂ ਬਣਾ ਸਕਦੀ ਦੋ ਕਰੋੜ ਰੁਪਇਆ ਰੋਜ਼ ਦਾ ਗੋਲਕ ਆ ਗਰੀਬ ਦਾ ਮੂੰਹ ਗੁਰੂ ਦਾ ਗੋਲਕ ਕਿੱਥੇ ਆ ਕਿੱਥੇ ਆ ਗੁਰੂ ਦਾ ਗੋਲਕ ਜਿਹੜਾ ਗੋਲਕ ਜਿਹੜਾ ਗਰੀਬ ਦੇ ਮੂੰਹ 'ਚ ਜਾਂਦਾ ਹੋਵੇ ਜਿਹੜਾ ਢਿੱਡਾਂ 'ਚ ਜਾਂਦਾ ਇਹਨਾਂ ਦੇ ਪ੍ਰਧਾਨਾਂ ਦੇ ਇਹ ਇੱਕ ਹੋਸਪਿਟਲ ਨਹੀਂ ਬਣਾ ਸਕਦੇ ਇੱਥੇ ਬਹੁਤ ਮੇਰੀ ਕਹਿ ਲਿਆ ਸ਼ਰਮ ਨਹੀਂ ਆਉਂਦੀ ਆ ਬੱਲਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਂ 'ਤੇ ਖੋਲਿਆ ਹੋਇਆ ਉੱਥੇ ਬੁੱਚੜਖਾਨਾ ਉੱਥੇ ਵੀ ਲੁੱਟਦੇ ਆ ਉੱਥੇ ਵੀ ਦੁਕਾਨਦਾਰੀਆਂ ਕਰਦੇ ਆ ਜਾਂ ਤਾਂ ਗੁਰੂ ਦਾ ਨਾਂ ਨਾ ਵਰਤੋ ਜਾਂ ਫਿਰ ਜੇ ਗੁਰੂ ਦਾ ਨਾਂ ਵਰਤ ਲਿਆ ਫਿਰ ਗੁਰੂ ਦੇ ਵਾਂਗੂ ਤੇਰਾ ਤੇਰਾ ਤੋਲੋ ਫਿਰ ਕਰੋ ਉੱਥੇ ਸੇਵਾ ਕਰੋ ਲੋੜਵੰਦਾਂ ਦੀ ਮਦਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਂ 'ਤੇ ਖੋਲਿਆ ਹੋਇਆ ਮੈਡੀਕਲ ਕਾਲਜ ਐਸ ਜੀ ਪੀ ਸੀ ਵੱਲੋਂ 1.5 ਕਰੋੜ ਰੁਪਇਆ ਲੱਗਦਾ ਜੀ ਇੱਕ ਡਾਕਟਰ ਤਿਆਰ ਕਰਨਾ ਉੱਥੇ MBBS ਡਾਕਟਰ ਦੀ ਜੇ ਡਿਗਰੀ ਕਰਨੀ ਹੈ 1.5 ਕਰੋੜ ਰੁਪਇਆ ਡੋਨੇਸ਼ਨ ਦਿੰਦੇ ਆ ਉਹ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਅਤੇ CMC DMC PGI ਦੇ ਵਿੱਚ 80-90 ਲੱਖ ਰੁਪਇਆ ਲੱਗਦਾ ਅਤੇ 1.5-2 ਕਰੋੜ ਲਾ ਕੇ ਡਾਕਟਰ ਬਣਦਾ ਡਾਕਟਰ ਤਾਂ ਲੁੱਟੂਗਾ ਹੀ ਫਿਰ ਅਤੇ SGPC ਦਾ ਤਿਆਰ ਕੀਤਾ ਡਾਕਟਰ ਸਭ ਤੋਂ ਮਹਿੰਗਾ ਬਣਦਾ ਜਿਹੜਾ ਉਹ ਕਿੱਥੇ ਨੂੰ ਬਖਸ਼ ਦੂ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਜੇ ਅਸੀਂ ਜੜਾਂ ਹੀ ਸਾਡੀਆਂ ਖੋਖਲੀਆਂ ਕਰ ਦਾਂਗੇ ਨਾ ਫਿਰ ਖੜਾਂਗੇ ਕਿਹਦੇ 'ਤੇ ਤੁਸੀਂ ਉਸ ਦਾਣੇ 'ਤੇ ਬੈਠੇ ਹੋ ਉਹਨੂੰ ਵੱਢ ਰਹੇ ਹੋ ਜਿਹਦੇ ਤੁਸੀਂ ਬੈਠੇ ਹੋ ਔਰ ਇੱਕ ਦਿਨ ਤੁਹਾਡਾ ਵੀ ਉਹ ਆਊਗਾ ਸਮਾਂ ਆ ਹੀ ਰਿਹਾ ਦਿਖੀ ਜਾਂਦਾ ਦਿਖਦਾ ਤੁਹਾਡੇ ਸਾਹਮਣੇ ਹੁੰਦਾ ਪਰ ਫਿਰ ਵੀ ਅਸੀਂ ਅੱਖਾਂ ਵਿੱਚ ਲੈਂਦੇ ਹਾਂ ਪਰ ਅੱਖਾਂ ਮੀਚਣ ਨਾਲ ਕੋਈ ਫਰਕ ਬਿੱਲੀ ਨਹੀਂ ਨਿੰਘਣੀ ਜੇ ਕਬੂਤਰ ਅੱਖਾਂ ਬੰਦ ਕਰ ਲਓ ਬਿੱਲੀ ਨਿਕਲ ਨਹੀਂ ਜਾਣੀ ਉਹ ਤਾਂ ਖੜੀ ਆ ਤੁਹਾਡੇ ਸਾਹਮਣੇ ਵੀ ਆ ਕੇ ਖੜੂ ਜੇ ਅੱਜ ਇਹ ਸੰਘਣਾ ਹੋਈ ਆ ਨਾ ਹੁਣੀ ਤੁਹਾਡੇ ਨਾਲ ਵੀ ਇਵੇਂ ਹੀ ਆ ਬਸ ਫਰਕ ਇੰਨਾ ਹੀ ਆ ਵੀ ਤੁਸੀਂ ਕਿਤੇ ਵੱਡੇ ਹਸਪਤਾਲ 'ਚ ਇਲਾਜ ਕਰਾ ਲਓਗੇ ਬਿਮਾਰੀਆਂ ਦਾ ਕੁਛ ਨਹੀਂ ਪਤਾ ਲੱਗਦਾ ਪਰ ਬੜੀ ਸ਼ਰਮ ਅਤੇ ਦੁੱਖ ਦੀ ਗੱਲ ਆ ਵੀ ਜਿਹੜਾ ਅੱਜ ਸਾਡਾ ਗੁਰੂ ਦਾ ਸਿੰਘ ਇੱਥੇ ਸਟੇਸ਼ਨ ਦੇ ਉੱਤੇ ਪਿਆ ਚਾਰੇ ਪਾਸੇ ਕਰਕੇ ਘੁਮਾ ਕੇ ਦਿਖਾਈ ਅੰਮ੍ਰਿਤਸਰ ਸਾਹਿਬ ਦੇ ਸਟੇਸ਼ਨ ਦੇ ਉੱਪਰ ਇਹ ਗੁਰੂ ਦਾ ਸਿੰਘ ਪਿਆ ਮਲ ਮੂਤਰ ਦੇ ਵਿੱਚ ਲੱਥ ਪਾ 4-5 ਦਿਨਾਂ ਤੋਂ ਅਤੇ ਇਹ ਕੀ ਮੰਗ ਰਿਹਾ ਤੁਹਾਤੋਂ ਇਹ ਕਿਹੜਾ ਜ਼ਮੀਨ ਜਾਇਦਾਦ ਮੰਗਦਾ ਇਹ ਕਿਹੜਾ ਪ੍ਰਧਾਨਗੀਆਂ ਮੰਗਦਾ ਕਿਹੜਾ ਕੁਰਸੀਆਂ ਮੰਗਦਾ ਜੀ ਇਹਦਾ ਇਲਾਜ ਮੰਗਦਾ ਇਹਦਾ ਇੱਕ ਚੰਗੀ ਇੱਜ਼ਤ ਭਰੀ ਜ਼ਿੰਦਗੀ ਮੰਗਦਾ ਵੀ ਇਹਨੇ ਬਚਪਨ ਤੋਂ ਲੈ ਕੇ ਛੋਟੇ ਹੁੰਦੇ ਤੋਂ ਲੈ ਕੇ ਅੱਜ ਤੱਕਰ ਗੁਰੂ ਘਰਾਂ ਦੇ ਵਿੱਚ ਰਿਹਾ ਗੁਰੂ ਘਰਾਂ 'ਚ ਇਹਨੇ ਪਲਿਆ ਵੱਡਾ ਹੋਇਆ ਲੱਕੜਾਂ ਪਾੜਦਾ ਸੇਵਾ ਕਰਦਾ ਅਤੇ ਜੇ ਇਹਦੇ 'ਤੇ ਮਾੜਾ ਸਮਾਂ ਆ ਗਿਆ ਫਿਰ ਆਪਾਂ ਕਹਿੰਦੇ ਨਹੀਂ ਜੀ ਇਹਦਾ ਸਾਡੇ ਕੋਲ ਘੱਟ ਆਉਂਦਾ ਕਮਾਲ ਹੋ ਗਈ ਬਾਈ ਜੀ ਬੜੀ ਦੁੱਖ ਦੀ ਗੱਲ ਆ ਸਿੰਘਾਂ ਚੱਲ ਗਏ ਫਿਰ ਆਪਾਂ ਹੁਣ ਹਸਪਤਾਲ ਹੈ ਹੋਰ ਤੂੰ ਕੁਛ ਕਹਿਣਾ ਤੇਰਾ ਨਾਮ ਪੂਰਾ ਕੀ ਤੇਰੇ ਪਿਤਾ ਜੀ ਦਾ ਨਾਂ ਕੀ ਹੈ ਵੀਰੇ ਤਰਲੋਚਨ ਸਿੰਘ ਤੇਰਾ ਨਾਂ ਹੈਗਾ ਪੂਰਾ ਜਵਰਾਜ ਸਿੰਘ ਅੰਮ੍ਰਿਤ ਨਾਮ ਤੇਜਾ ਸਿੰਘ ਆ ਕੀ ਦਾ ਨਾਂ ਤੇਜਾ ਸਿੰਘ ਅੰਮ੍ਰਿਤ ਅੰਮ੍ਰਿਤ ਅੱਛਾ ਅੰਮ੍ਰਿਤ ਵਾਲਾ ਨਾਂ ਤੇਰਾ ਤੇਜਾ ਸਿੰਘ ਜਿਹੜਾ ਤੂੰ ਅੰਮ੍ਰਿਤ ਛਕਣ ਮੌਕੇ ਲਿਖਾਇਆ ਸੀ ਬਾਬਾ ਮੱਘਰ ਸਿੰਘ ਉਹਨਾਂ ਨੇ ਕਿੱਥੇ ਛਕਿਆ ਸੀ ਅੰਮ੍ਰਿਤ ਮੁਕਤਸਰ ਸਾਹਿਬ ਅੱਛਾ ਸ੍ਰੀ ਮੁਕਤਸਰ 40 ਮੁਕਤਾਂ ਦੀ ਧਰਤੀ ਤੇ ਅਤੇ ਅੱਜ ਉਹ ਅੰਮ੍ਰਿਤ ਵੀ ਭੰਗ ਹੋ ਗਿਆ ਬਾਈ ਦਾ ਯਾਰ ਸ੍ਰੀ ਸਾਹਿਬ ਵੀ ਯਾਰ ਚਲੋ ਬਸ ਇੰਨੀਆਂ ਕੀ ਬੇਨਤੀਆਂ ਜੀ ਸਾਡੇ ਨੰਬਰ 97-803-3071 97803-0007 ਇੱਦਾਂ ਹੀ 82-848-3071 ਇਹ 'ਤੇ ਸੰਪਰਕ ਕਰਕੇ ਜੇ ਕੋਈ ਨੂੰ ਜਾਣਦਾ ਪਹਿਚਾਣਦਾ ਜੇ ਕਿਸੇ ਦੀ ਜ਼ਮੀਰ ਜਾਗਦੀ ਹੈ ਸਾਡੇ ਨਾਲ ਸੰਪਰਕ ਕਰ ਲਿਓ ਮਿਲ ਕੇ ਜਾਇਓ ਇਲਾਜ ਨਹੀਂ ਕਰਾਉਣ ਨੂੰ ਕਹਿੰਦੇ ਤੁਹਾਨੂੰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੁਰੂ ਸਾਹਿਬ ਬੈਠੇ ਨੇ ਸਾਡੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਜ਼ਿੰਮੇਵਾਰੀ ਲਾਈ ਹੋਈ ਹੈ ਸਾਡੀ ਅਤੇ ਉਹਨਾਂ ਨੇ ਸਾਨੂੰ ਭੇਜਿਆ ਇੱਥੇ ਅਤੇ ਅਸੀਂ ਇਕੱਲੇ ਨਹੀਂ ਆਏ ਉਹ ਨਾਲ ਹੀ ਆਏ ਨੇ ਸਾਡੇ ਬਾਬਾ ਨਾਨਕ ਸੱਚੇ ਪਾਤਸ਼ਾਹ ਸਾਰਿਆਂ ਦੇ ਚੜ੍ਹਦੀ ਕਲਾ ਬਖਸ਼ਣ ਸਰਬੱਤ ਦਾ ਭਲਾ ਹੋਵੇ ਸਮੱਤ ਬਖਸ਼ੇ ਸਾਡੇ ਅੱਜ ਦੇ ਸਮੇਂ ਦੇ ਵਿੱਚ ਸਾਡੇ ਮੂੰਹ ਦੁਆਰਾ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਸ ਦਰਦ ਨਾ ਕੋਈ ਨਾ ਪੇਨ ਹੁੰਦੀ ਹੈ ਤੂੰ ਹਿੱਲਣਾ ਕੋਈ ਨਾ ਅਸੀਂ ਤੈਨੂੰ ਵੀਰੇ ਚੱਕ ਕੇ ਇਹਦੇ 'ਤੇ ਪਾ ਲੈਂਦੇ ਹਾਂ ਮੈਂ ਤਾਂ ਉਹਨਾਂ ਨੂੰ ਪਤਾ ਨਾ ਅਸੀਂ
First minute, 12, platform number 4, thank you.